ਤੇ ਠੀਕ ਠਾਕ ਸੋ ਮੈਂ ਸੁਣਾ ਰਜ਼ਵਾਨ ਕਾਜ਼ੀ ਰਜ਼ਵਾਨ ਆਪਣੇ ਕਸ਼ਮੀਰ ਸੁਣੇ ਯੂਟਿਊਬ ਚੈਨਲ ਨਾਲ ਬਾਸ ਹੈ ਮੈਂ ਤਾਂ ਅੱਜ ਦੋਸਤੋ ਮਾਰਾ ਗੁੱਪ ਹੋਇਆ ਸੀ ਗੇਮ ਦਾ ਕਣਕਾਂ ਤੱਕਣੇ ਦੇ ਹਵਾਲੇ ਨਾਲ ਕਿ ਕਣਕਾਂ ਕਿਆ ਬਾਕੀ ਤਿਆਰ ਹੈ ਕਟਾਈ ਦੇ ਕਾਬਲ ਹੈ ਜਾਂ ਨਹੀਂ ਤਾਂ ਉਹ ਮੈਂ ਤੁਹਾਨੂੰ ਸ਼ੇਅਰ ਕਰ ਸਕਾਂ ਮੈਂ ਤੁਸੀਂ ਦੱਸਾਂ ਕਿ ਬਾਕੀ ਕਣਕਾਂ ਹੁਣ ਕਟਾਈ ਦੇ ਕਾਬਲ ਹੋਰ ਬਾਕੀ ਤਿਆਰ ਕਣਕਾਂ ਅਗਰ ਇੱਕ ਦੋਵਾਂ ਤਿੰਨ ਦਿਨਾਂ ਜੀਆਂ ਇਹਨਾਂ ਦੀ ਕਟਾਈ ਹੋਈ ਹੈ ਤਾਂ ਪੂਰੀ ਬਿਹਤਰ ਹੈ ਤਾਂ ਮੈਂ ਤੁਸੀਂ ਬਿਲਕੁਲ ਕਣਕਾਂ ਹੀ ਦੱਸਾਂ ਅਤੇ ਮੈਂ ਉਮੀਦ ਕਰਨਾ ਕਿ ਤੁਸੀਂ ਸਾਰੇ ਦੋਸਤ ਯਾਰ ਠੀਕ ਹੋ ਸੋ ਅਤੇ ਭਾਵਾਂ ਜੀ ਲਾਜ਼ਮੀ ਯਾਦ ਰੱਖੇ ਤਾਂ ਮੈਂ ਤੁਸੀਂ ਬਾਕੀ ਕਣਕਾਂ ਨੇ ਹਾਲੇ ਦੱਸਾਂ ਕਿ ਬਾਕੀ ਕੀ ਹਾਲਤ ਹੈ ਔਰ ਬਾਕੀ ਇਹ ਤਿਆਰ ਹੈ ਔਰ ਕੱਪੜੇ ਕਾਪੜ ਬਿਲਕੁਲ ਹੀ ਤਿਆਰ ਹੈ ਅਗਰ ਇੱਕ ਦੋ ਦਿਨਾਂ ਅੰਦਰ ਕਟਾਈ ਹੋਈ ਜਾ ਉਹੀ ਬਿਹਤਰ ਹੈ ਬਿਲਕੁਲ ਤਿਆਰ ਜਿਹੜੀਆਂ ਥੋੜ੍ਹੀਆਂ ਡੈਮ ਦਾ ਕਾਫੀ ਨੀਚੇ ਉਹ ਹੋ ਸਕਣ ਤਿੰਨ ਚਾਰ ਦਿਨ ਕੱਢੀ ਜਾਣ ਵੈਸੇ ਜਿਹੜੀਆਂ ਇਹ ਪੜੀਆਂ ਇਹ ਸਭ ਹੀ